ਪਰ ਮੈਨੂੰ ਸਤਨਾਮ ਬੋਲਣ ਦੀ ਕੀ ਲੋੜ ਹੈ? ਮੇਰੇ ਮਰੇ ਪਿੱਛੋਂ ਲੋਕਾਂ ਨੇ ਸਤਨਾਮ ਸਤਨਾਮ ਹੀ ਬੋਲਣਾ। ਓਏ ਲਾਟੂਆ, ਹਾਂ ਜੀ, ਉਹ ਮੈਨੂੰ ਤਾਂ ਕੋਈ ਗੜਬੜ ਦਿਖਾਈ ਦਿੰਦੀ ਹੈ, ਬੁੜਾ ਹਲੇ ਤੱਕ ਮੁੜਿਆ ਨਹੀਂ। ਸ਼ਾਹ ਜੀ, ਤਾਰਾ ਡੁੱਬਿਆ ਵੈ। ਸਾਰਾ ਤਾਰਾ ਡੁੱਬੇ ਦਾ ਨਾ ਹੋਵੇ ਤਾਂ, ਉਹ ਜੇ ਸ਼ਕਲ ਚੰਗੀ ਨਹੀਂ ਤਾਂ ਗੱਲ ਤਾਂ ਚੰਗੀ ਕਰਿਆ ਕਰ। ਲੈ ਹੁਣ ਗੱਲ ਸੁਣ, ਜੇ ਜੋਤੀ ਨੇ ਕਰਤੀ ਨਾ ਤਾਂ ਤੂੰ ਰਸਾ ਖਿੱਚ ਲਈ ਠਾ ਤੇ ਮੈਂ ਜਾਊਂਗਾ ਤਾਂ। ਸਾਲਾ ਮੇਰੇ ਚੌਂਦੇ ਜਾਦੇ ਕਿਉਂ ਰੋਣ ਲੱਗ ਗਿਆ? ਸ਼ਾਹ ਜੀ, ਜੇ ਮੈਂ ਰਸਾ ਖਿੱਚਦਾ ਨਾ ਠਾ ਫਿਰ ਮੈਨੂੰ ਅੰਦਰ ਜਾਣਾ ਪਊਗਾ। ਮੈਂ ਸਾਲਿਆ ਤਾਂ ਜਾਣ ਤੋਂ ਹੀ ਡਰਦਾ ਤੇ ਤੈਨੂੰ ਅੰਦਰ ਜਾਂਦਾ ਗੋਲੀ ਵੱਜਦੀ ਹੈ। ਉੱਥੇ ਚਿੱਤਰ ਬਹੁਤ ਪੈਂਦੇ ਆ। ਹਾਂ ਖੈਰ, ਚਿੱਤਰ ਪੈਂਦੇ ਆ, ਠੀਕ ਹੈ, ਚਿੱਤਰ ਪੈਂਦੇ ਆ। ਓ ਬਾਪੂ ਆ ਗਿਆ। ਓ ਲਾਟੂਆ, ਮੇਰਾ ਸ਼ੱਕ ਠੀਕ ਹੀ ਨਿਕਲਿਆ, ਲਾਉ ਤਾਂ ਅਸੀਂ ਖਿੱਚ ਦੇਈ। ਹਾਂ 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 ਹੈ ਮੇਲਾ ਰਾਮ ਜੀ, ਸਮਝ ਲਓ ਤੁਹਾਡਾ ਮੇਲਾ ਖਤਮ ਹੋ ਗਿਆ। ਓਏ ਉੱਲੂ ਦਿਆ ਪੱਠਿਆ, ਓਏ ਰੰਗੀਲਿਆ, ਐ ਕੀ ਕਰ ਰਿਹਾ ਏ? ਉਹ ਮੇਰੀ ਗੱਲ ਤੇ ਸੁਣ, ਉਧਰ ਹਾਂ ਹੋ ਗਈ ਏ। ਓਏ ਸਾਲਿਆ, ਓਏ ਹੁਣ ਤਾਂ ਮੇਰੇ ਜਿਉਂ ਦੇ ਦਿਨ ਆਏ ਆ ਤੇ ਤੂੰ ਮੈਨੂੰ ਮਾਰ ਲੱਗਿਆ ਪਿਆ। ਉਧਰੋਂ ਹਾਂ ਹੋ ਗਈ ਤੇ ਹੁਣ ਤਾਂ ਮੈਂ ਚੱਕ ਦੂੰਗਾ ਝੌਂਡੇ। ਓ ਪੰਡਿਤ ਜੀ, ਹਾਂ ਬਾਈ ਰੰਗੀਲਿਆ, ਰਾਧੇ ਕ੍ਰਿਸ਼ਨ ਰਾਧੇ। ਓ ਮੈਂ ਕਿਹਾ ਪੰਡਿਤ ਜੀ, ਇਹ ਰਾਧੇ ਕ੍ਰਿਸ਼ਨ ਦੀ ਜੋੜੀ ਛੱਡੋ ਤੇ ਸਾਡੀ ਜੋੜੀ ਬਣਾਓ। ਜੋੜੀ ਤੁਹਾਡੀ ਜੋੜੀ? ਹਾਂ ਸਾਡੀ ਜੋੜੀ, ਰੰਗੀਲੇ ਤੇ ਜੋਤੀ ਦੀ ਜੋੜੀ। 6 ਦਿਨ ਪਤਰਾ ਕੱਢੋ ਤੇ ਵਿਆਹ ਦੀ ਤਰੀਕ ਦੱਸੋ ਤੇ ਚੱਕਦੇ ਝੌਂਡੇ। ਓ ਰੰਗੀਲਿਆ, ਇਹ ਵਿਆਹ ਸ਼ਾਦੀ ਦਾ ਵੇਲਾ ਹੀ ਕੋਈ ਨਹੀਂ, ਸਭ ਦੇਵੀ ਦੇਵਤੇ ਸੁੱਤੇ ਪਏ ਨੇ। ਓ ਸੁੱਤੇ ਪਿਆ ਤੇ ਜਗਾ ਲਓ, ਜਦੋਂ ਸਾਡਾ ਵੇਲਾ ਆ ਤਾਂ ਸਾਰੇ ਸੌਂ ਕੇ ਬਹਿ ਗਏ। ਇਹਨਾਂ ਦਾ ਕੀ ਹੈ, ਇਹਨਾਂ ਦਾ ਮਾਮਲਾ ਫਿੱਟ ਹੈ ਤੇ ਮੌਜਾਂ ਸੁੱਤੇ ਪਏ ਆ। ਓ ਰੰਗੀਲਿਆ, ਵਿਆਹ 'ਚ ਇੰਨੀ ਜਲਦੀ ਚੰਗੀ ਨਹੀਂ ਹੁੰਦੀ, ਬੜਾ ਕੁਝ ਸੋਚਣਾ ਪੈਂਦਾ। ਓ ਸੋਚੇ ਪਿਆ, ਤੂੰ 6 ਦਿਨ ਵਿਆਹ ਦੀ ਤਰੀਕ ਦੱਸ, ਮੈਂ ਦੱਸਾਂ। ਅੱਛਾ, ਦੇਖ ਲੈਣਾ ਮੈਂ। ਹਾਂ ਹਾਂ, ਸ਼ੁਕਰ ਸ਼ਨੀ ਬੁੱਧ ਗੁਰੂ। ਓਏ ਰੰਗੀਲਿਆ, ਇਹ ਵਿਆਹ ਨਹੀਂ ਹੋ ਸਕਦਾ। ਕੀ ਕਿਹਾ? ਇਹ ਵਿਆਹ ਨਹੀਂ ਹੋ ਸਕਦਾ। ਸ਼ਾਹ ਜੀ, ਇਹਦੇ ਕਹਿਣ ਦਾ ਮਤਲਬ ਹੈ ਬਈ ਤਾਰਾ ਡੁੱਬਿਆ ਵੈ। ਤਾਰਾ? ਬੱਚਾ ਤਾਰਾ ਡੁੱਬੇ ਦਾ ਹੋਵੇ ਤਾਂ ਮੈਂ ਦੇਖਦਾ ਵਿਆਹ ਕਿਵੇਂ ਨਹੀਂ ਹੋ ਸਕਦਾ। ਹਾਂ ਮੈਂ ਵੀ ਦੇਖ ਲੈਣਾ। ਲਾਟੂ ਜਿਹੜਾ ਤਾਰਾ ਡੁੱਬਣ ਵਾਲੀ ਗੱਲ ਕਰ ਰਿਹਾ, ਸਹੀ ਕਰ ਰਿਹਾ। ਓਏ ਪੰਡਤ, ਹੁਣ ਦੱਸ ਪੜਦਾ ਕਿ ਤਾਰਾ ਡੁੱਬਿਆ ਵਿਆ ਕਿ ਤਾਰਾ ਤਰ ਰਿਹਾ। ਉਹ ਇਹਨੂੰ ਦੇਖ ਕੇ ਤਾਂ ਅੰਨੇ ਵੀ ਨੂੰ ਤਾਰਾ ਨਜ਼ਰ ਆਉਣ ਲੱਗ ਜਾਂਦੇ ਆ, ਤੇ ਤੂੰ ਫਿਰ ਵੀ ਸਜਾਕ ਹੈ, ਪਿੱਛੇ ਹਟ ਜਾ, ਮੈਂ ਨੀ ਪਰਵਾਹ ਕਰਦਾ। ਕੜਪਤਰੀ ਕੜਪਤਰੀ ਪੜਦਾ ਕੜਪਤਰੀ। ਓਏ ਪੰਡਤਾ, ਕੰਨ ਖੋਲ ਕੇ ਸੁਣ ਲੈ, ਮੇਰਾ ਸੋਹਰਾ ਤੇ ਮੇਰਾ ਪਿਓ ਤੇਰੇ ਕੋਲੇ ਵਿਆਹ ਦੀ ਤਰੀਕ ਲਾਉਣ ਆਉਣਗੇ। ਵਿਆਹ ਦੀ ਤਰੀਕ 6 ਦੀ ਕੱਢ ਦੀ, ਜੇ ਵਿਆਹ ਦੀ ਤਰੀਕ 6 ਦੀ ਨਾ ਕੱਢੀ ਤਾਂ ਤੇਰੇ ਮੈਂ ਕਰ ਦੂੰਗਾ ਅਰਪਾਣ। ਮਰਦਾ ਕਿਉਂ ਹੈ ਤੇ ਤੇਰੀ ਕਿਸੇ ਨੇ ਨਹੀਂ ਪੁੱਛਣੀ ਸਾਥ, ਉਹ ਮਰਿਆ ਪਿੱਛਾ ਨੇ ਮੇਰਾ ਕਰਵਾ ਮੈਂ ਤਾਂ। ਹਾਂ ਜੇ 6 ਦੀ ਕੱਢ, 6 ਦੀ ਕੱਢ ਮੈਂ ਦੱਸਾਂ। ਲੈ ਬਈ ਰੰਗੀਲਿਆ, ਮੁਬਾਰਕਾਂ, ਤੇਰੀ ਤੇ ਜੋਤੀ ਦੀ ਜੋੜੀ ਪੱਕੀ। ਸ਼ਾਬਾਸ਼ ਪੜਦਾ। ਓਏ ਪੜਦਾ ਘਬਰਾਣਾ, ਸ਼ੇਰ ਬਣ, ਤੇਰੇ ਸਾਡਾ ਹੱਥ ਹੈ। ਹਾਂ
चलो लाडूआ चकिए चौड़े तो पंडिता की रंगीले का सचमुच विआ हो रहा है तू वरका ही पाठ दे रेशमा निकमलिए एक चाकू छुरियां दी नोक ते भी कदी विआ होए ने ए होना भी नहीं चाहिदा तू चिंता ही ना कर रेशमा पर एक गल तू रंगीले नु ना दसी ले मैं क्यों दसन लगी हां ए ले ए की बस पंडिता मुठ रख राधे कृष्ण राधे कृष्ण राधे कृष्ण मैं क्या शाह जी असि एवं भंगड़े पाई जाने गोडे तड़ाई जाने तारा डुबिया वै हाले थोड़ी कड़माई हो ही कितने है ओए तू एवं नन्हे ना पाया कर असि भी किसी गल से भंगड़े पाई जाने हैं तू घबरा ना बस कड़माई हो ही समझ ये गल है जी ओ आ गई पानी दी बाल्टी ओ जा मुंडे चुप करा ओए चुप पल्ले बड़ी चंडियां शनियां लाईया हुई है गल की है वे रंगीलिया क्यों तेरा ढिड दखदा है ਓਏ ਹੁਣ ਅਸੀਂ ਉਹ ਨਹੀਂ ਰਹਿ ਗਏ ਹੁਣ ਸਾਡੀ ਕੜਮਾਈ ਹੋ ਗਈ ਕੜਮਾਈ ਤੇਰੀ ਵੇ ਪਾਕ ਫੁੱਟ ਜਾਣੇ ਉਹਦੇ ਪਾਕ ਫੁੱਟਣ ਤੇਰੇ ਉਹਨੇ ਤਾਂ ਆਪਦੇ ਮੂੰਹ ਹਾਂ ਕੀਤੀ ਹੈ ਅਸਲੀ ਹੀਰੇ ਪਛਾਣ ਤਾਂ ਉਹਨੇ ਕੀਤੀ ਹੈ ਤੇਰੇ ਵਰਗੀਆਂ ਕੀ ਕਰਨਗੀਆਂ ਮੈਂ ਤਾਂ ਹੁਣ ਚੱਕ ਦੂੰਗਾ ਚੌਂਡੇ ਆ ਜਾ ਹੁਣ ਤੂੰ ਆ ਜਾ ਕੀ ਆ ਜਾ ਲੱਡੂ ਵੀ ਖਾ ਕੇ ਜਾਈ ਆ ਜਾ ਆ ਲੈ ਖਾ ਲੈ ਤੈਨੂੰ ਤਾਂ ਲੱਡੂਆਂ ਦੀ ਪਛਾਣ ਵੀ ਹੈ ਨੀਗੀ ਤੇ ਹੀਰਿਆਂ ਦੀ ਕੀ ਪਛਾਣ ਹੋਊਗੀ ਜ਼ਰਾ ਆਪਣਾ ਹੱਥ ਵਿਖਾਈ ਵੇਖ ਨੀ ਇਹ ਕੀ ਕਰਤਾ ਸਿਰ ਦੀ ਸੂਈ ਮਾਰ ਕੇ ਸਾਰਾ ਹੱਥ ਲਹੂ ਲਹਾਨ ਕਰਤਾ ਇਹ ਸਿਰ ਦੀ ਸੂਈ ਨਹੀਂ ਮੈਂ ਤੇਰੇ ਰੇਖ 'ਚ ਐਸੀ ਮੇਖ ਮਾਰੀਏ ਕਿ ਹੁਣ ਤੇਰਾ ਵਿਆਹ ਕਦੇ ਨਹੀਂ ਹੋ ਸਕਦਾ ਓ ਕਲਮੋਈਏ ਤੇਰੇ ਸਿਰ 'ਚ ਕਿਲੋ ਕਿਲੋ ਜੂਆ ਪੈਣ ਤੂੰ ਖਸਮ ਨੂੰ ਤਰਸੇ ਤੇਰਾ ਸਾਰੀ ਉਮਰ ਵਿਆਹ ਨਾ ਹੋਵੇ ਤੂੰ ਪਰਖ ਜੀ ਬਣੇ ਸ਼ਾਹ ਜੀ ਸ਼ਾਹ ਜੀ ਤਾਰਾ ਡੁੱਬਿਆ ਵੈ ਇਹਨੂੰ ਤਾਂ ਰੱਬ ਦੇਖੂਗਾ ਪਰ ਤੁਸੀਂ ਰੇਸ਼ਮਾ ਨੂੰ ਆਪਣੇ ਵਿਆਹ 'ਚ ਨਾ ਬੁਲਾਇਓ ਓਏ ਵਿਆਹ ਦਾ ਕੀ ਮੈਂ ਤੈਨੂੰ ਵਿਆਹ ਦੇ ਅੱਗੇ ਪਿੱਛੇ ਨਹੀਂ ਖੰਗ ਦਿੰਦਾ ਵੱਡੀ ਆਈ ਆ ਜੋਸ਼ੀ ਦੀ ਨਾਨੀ ਕਹਿੰਦੀ ਐ ਉਹਦੇ ਪਾਕ ਫੁੱਟ ਜਾਣੇ ਐ ਓਏ ਇਹਨੂੰ ਇਹ ਨਹੀਂ ਪਤਾ ਉਹ ਤਾਂ ਉਹਦੇ ਭੰਗੜੇ ਪਾਉਂਦੀ ਫੰਦੀ ਹੋਣੀ ਐ ਮਰ ਜਾਵਾਂ ਕਿੱਡੀ ਸੋਹਣੀ ਲੱਗ ਰਹੀ ਹੈ ਲੱਗਦਾ ਉਹਨਾਂ ਨੇ ਮੋਤੀ ਦਾਨ ਕੀਤੇ ਹੋਣੇ ਵਾਹ ਤੇਰੇ ਲਾੜਦਾ ਪਿਆ ਦੇਖ ਲੈ ਖੁਸ਼ੀਆਂ ਮਨਾ ਉਹ ਜਗਾ ਸੀ ਬਿਆਰੀ ਹੋਣਾ ਉਹ ਨਿਤ ਨਿਤ ਨਹੀਂ ਬਜਾਰੀ ਆਉਣਾ ਤੇ ਖਾਲਾ ਪੂਰਾ ਨਾਸ਼ਪਾਤੀਆਂ ਓਏ ਬਾਪੂ ਦੇਖੀ ਕਿਤੇ ਪਾਸਰਾ ਮਾਰ ਜੀ ਖੁਸ਼ੀ ਨਾਲ ਫਿਕਰ ਨਾ ਕਰ ਰੱਬਾ ਮੈਨੂੰ ਤਾਂ ਬਹੁਤ ਖੁਸ਼ੀ ਆਈ ਹੈ ਉਹ ਛੇੜ ਚਲੋ ਮੇਰੇ ਯਾਰ ਛੇੜ ਚਲੋ ਫਿਰ ਗਿਆ ਨੇ ਛੇੜ ਚਲੋ ਮਰਿਆ ਸੁਣੋ ਨਹੀਂ ਸੁਣੋ ਬਰਾਤ ਆ ਗਈ ਏ ਅਬ ਰਾਤ ਆ ਗਈ ਏ ਮੈਂ ਕਿਹਾ ਛੇਤੀ ਚਲਾ ਮੈਨੂੰ ਲੱਗਦਾ ਅੰਨਿਆ ਸਾਡਾ ਪਹੁੰਚ ਗਏ ਛੇਤੀ ਚਲਾ ਯਾਰ ਛੇਤੀ ਚਲਾ ਹਾਂ
ਬਸ ਰੁਕਦੇ ਇੱਥੇ ਹੀ। ਸੋਹਣਿਆ ਵਾਜੇ ਤੇ ਇਹਨਾਂ ਦੇ ਹੁਣ ਅਸੀਂ ਵਜਾਵਾਂਗੇ, ਤੂੰ ਇੱਥੇ ਠਹਿਰ ਦੀਪੇ, ਤੂੰ ਚੱਲ ਮੇਰੇ ਨਾਲ। ਉਹ ਦੇਖੋ ਮੈਂ ਕਿਹਾ ਮੈਨੂੰ ਵੀ ਉਤਾਰੋ, ਮੈਂ ਤਾਂ ਖੁਸ਼ੀ ਚ ਪਾਗਲ ਹੋਇਆ ਫਿਰਦਾ ਹੈ। ਜੀ ਐ ਨੂੰ ਜੀ ਐ ਤੁਸੀਂ ਕਹੋਗੇ ਹੀ, ਹੁਣ ਜਦੋਂ ਮੈਂ ਬਹੂ ਲੈਣ ਵਾਸਤੇ ਆ ਗਿਆ। ਚਲੋ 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 ਲੈ ਚਲੋ ਫਿਰ ਬਹੂ ਕੋਲੇ ਲੈ ਚਲੋ। ਬਾਪੂ ਸਮਾਰ ਕੇ ਹਰ ਪਵਾਲੀ, ਸਮਾਰ ਕੇ ਹਰ ਪਵਾਲੀ ਬਾਪੂ। ਚਲੋ ਵੀ ਹੁਣ ਜੈਮਾਲਾ ਦੀ ਤਿਆਰੀ ਕਰੋ ਬਾਪੂ। ਚਲੋ ਤੁਸੀਂ ਵੇਖਿਆ ਨੀ, ਸਾਰਾ ਪਿੰਡ ਮੈਨੂੰ ਵੇਖ ਕੇ ਨਾ ਗੁਲਾਬ ਦੇ ਫੁੱਲ ਮਾਉ ਖਿੜ ਉੱਠਿਆ। ਉਹ ਤਾਂ ਹੈ, ਸਾਰੇ ਅਸੀਂ ਜਾਂਦੇ ਸੀ। ਉਹ ਤਾਂ ਹੈ ਜੀ, ਹੁਣ ਤਾਂ ਮੇਰੀਆਂ ਸਾਲੀਆਂ ਦੀ ਨਾ ਜ਼ਮੀਨ ਤੇ ਅੱਡੀਆਂ ਲੱਗਦੀਆਂ ਹੋਣੀਆਂ, ਕੋਈ ਇਧਰ ਲੱਗਦੀ ਹੋਣੀ ਹੈ, ਕੋਈ ਇਧਰ ਲੱਗਦੀ ਹੋਣੀ ਹੈ। ਮੈਡਮ ਦਾ ਪ੍ਰਾਹੁਣਾ ਨਾ, ਮੈਡਮ ਦਾ ਪ੍ਰਾਹੁਣਾ ਹੈ, ਮੈਡਮ ਦਾ ਪ੍ਰਾਹੁਣਾ। ਮੈਂ ਕਿਹਾ ਲਾਟੂ ਆ, ਹਾਂਜੀ, ਅੰਦਰ ਪਤਾ ਨੀ ਕੀ ਖੁਦ ਬਦਲ ਹੋਈ ਜਾਂਦੀ ਹੈ, ਆਪਾਂ ਨੂੰ ਕੋਈ ਬੁਲਾਉਣੀ ਨੀ ਆਇਆ। ਸ਼ਾਹ ਜੀ ਕਿਤੇ ਤਾਰਾ ਤਾਂ ਨੀ ਡੁੱਬਿਆ ਬਾਪ? ਚੁੱਪ ਕਰ ਓਏ, ਹੁਣ ਨੀ ਤਾਰਾ ਡੁੱਬ ਸਕਦਾ, ਹੁਣ ਆਪਾਂ ਅਰਨੇ ਜਗਾ ਚੁੱਕੀ ਹੈ। ਅੱਛਾ ਜੀ, ਮੈਂ ਤੇਰੇ ਵਿਆਹ ਵੀ ਕਰਾ ਦੂੰਗਾ। ਅੱਛਾ ਜੀ, ਤੇਰੇ ਵਿਆਹ ਵੀ ਕਰਵਾ ਦੂੰਗਾ। ਫੇਰ ਗੱਲ ਤਾਂ ਵਧੀਆ ਹੋ ਜੂਗੀ। ਇਹ ਕੀ ਕਰ ਰਹੇ ਤੁਸੀਂ? ਇਹ ਸ਼ਾਦੀ ਨਹੀਂ ਹੋ ਸਕਦੀ ਸ਼ਾਹ ਜੀ, ਇਹ ਸ਼ਾਦੀ ਨਹੀਂ ਹੋ ਸਕਦੀ। ਇਹ ਸ਼ਾਦੀ ਕਿਵੇਂ ਨਹੀਂ ਹੋ ਸਕਦੀ? ਇਹ ਵਿਆਹ ਨਹੀਂ ਹੋ ਸਕਦਾ ਸ਼ਾਹ ਜੀ, ਇਹ ਵਿਆਹ ਨਹੀਂ ਹੋ ਸਕਦਾ। ਕਿਵੇਂ ਨਹੀਂ ਹੋ ਸਕਦਾ? ਮੈਂ ਤੇ ਕੁਰੂਕਸ਼ੇਤਰ ਬਣਾ ਦੂੰਗਾ, ਮੈਂ ਤੇ ਖੂਨ ਦੀਆਂ ਡੰਡੀਆਂ ਪਾ ਦੂੰਗਾ। ਕਾਕਾ ਹੌਸਲਾ ਰੱਖ, ਤੇਰੇ ਨਾਲ ਇਨਸਾਫ ਹੋਊਗਾ। ਇਨਸਾਫ ਦੇ ਮਾਰੇ ਗੋਲੀ, ਮੈਨੂੰ ਜੋਤੀ ਚਾਹੀਦੀ ਹੈ। ਕੋਈ ਭੂਤ ਨਹੀਂ ਦਿਓ, ਉਹ ਤੁਹਾਨੂੰ 2 ਘੰਟੇ ਹੋ ਗਏ ਟੱਪਦਿਆਂ ਨੂੰ, ਅੱਗੇ ਵਧੋ। ਉਹ ਤੁਹਾਨੂੰ ਮੈਂ ਜਲੇਬੀ ਖਾਣ ਨੂੰ ਲਿਆ, ਜੇ ਅੱਜ ਵੀ ਮੇਰਾ ਵਿਆਹ ਨਾ ਹੋਇਆ ਤਾਂ ਮੈਂ ਕਿਹਦੀ ਮਾਰੂੰ ਬਾਜ਼ੀ ਆਕੂੰਗਾ। ਸ਼ਾਹ ਜੀ ਸ਼ਾਂਤੀ ਰੱਖੋ। ਸ਼ਾਹ ਜੀ ਮਾਰੇ ਗੋਲੀ। ਚੌਧਰੀ ਸਾਹਿਬ ਆਖਿਰ ਗੱਲ ਕੀ ਹੈ? ਇਹ ਸ਼ਾਦੀ ਨਹੀਂ ਹੋ ਸਕਦੀ ਸ਼ਾਹ ਜੀ, ਇਹ ਸ਼ਾਦੀ ਨਹੀਂ ਹੋ ਸਕਦੀ। ਹਰੀ ਰਾਮ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਇਹ ਸਾਡੇ ਪਿੰਡ ਦੀ ਇੱਜ਼ਤ ਦਾ ਸਵਾਲ ਹੈ, ਇਸ ਪਿੰਡ ਚੋਂ ਕਦੇ ਕੋਈ ਬਰਾਤ ਖਾਲੀ ਨਹੀਂ ਗਈ। ਚੌਧਰੀ ਸਾਹਿਬ ਜੇ ਕੋਈ ਐਸੀ ਗੱਲ ਹੈ ਤੇ ਤੁਸੀਂ ਜਾ ਕੇ ਕੁੜੀ ਨੂੰ ਸਮਝਾਓ। ਅੱਛਾ ਅੱਛਾ, ਚਲੋ ਚਲੋ ਤੁਸੀਂ ਚੱਲ ਕੇ ਕੁੜੀ ਨੂੰ ਪੁੱਛੋ। ਮੈਂ ਵੀ ਚੱਲਦਾ। ਸ਼ਾਹ ਜੀ ਤੁਸੀਂ ਨਾ ਜਾਓ, ਤਾਰਾ ਡੁੱਬਿਆ ਵੈ। ਤੇਰਾ ਤਾਰਾ ਮੈਨੂੰ ਲੈ ਡੁੱਬਿਆ।